मॉर्निंग गाइस, वेलकम बैक टू एनी व्लॉग। उम्मीद करते हैं वाहेगुरु की कृपा नाल सारे ठीक होंगे। आज देखो, आज मतलब हैगा नौमी का हैगा, तो किन्ना रस किन्ना हैगा इतने दुर्गा माता मंदिर के कोल। काफी लोग मतलब संगत पहुंची हुई ने, श्रद्धालु सारे। अच पाके जल्दी भरी बनी यार। सही है, हैं सही है। जोमैटो क्या बात है, जो माटो की ऑर्डर करोगे? इन्होंने पनीर दसो, पनीर के पकौड़े खाने दसो। नहीं पहला नहीं बोलते गड्डी कितने खड़ी कडो? चलो किथे लिए बोलो बोलो। आज फ्री है, वेले हैं, मुंडा है नहीं दुकान पे ते कम कोई टेंटा कट्ठे करनी आज, बस और कुछ नहीं। ओके अजे मैं चलिया सी बार, मैंने एक फोन आया सीगा ते जरूरी है दिल्ली जाने जाना सीगा। ओहो फिर मैं कैंसिल करना पै गया। फिर मैं जाऊंगा तो मैं कुछ करके भी आवा उ। Oh, yeah. फिर मैं कैंसिल करता, मैं आज शाम नू या फिर कल देखते हैं या फिर सैटरडे देखांगे। कार दा ही काम बड़ा मोटा। नहीं कार दा काम, फिर मैं कार ले ही जाऊंगा। जब मैं कार दी मॉडिफिकेशन ले जाना है ये भी गल सुनो, फिर कार ले ही जाना है, नाल काम भी कराना है, तो फिर जरूर एक दिन स्पेंड ही करना पड़ेगा। गल दिन दी नहीं, गल दी दो जगह तीन दिन लाने कोई दिक्कत वाली गल नहीं। गल हैगी है गल उत्थे कट्टो घट अपा नू अगर मॉडिफिकेशन करानी है ना 30-40 हजार चाहिए। और नहीं यार, मैं हजे इन्ना इन्वेस्ट नहीं करना साहब यार, मैं करने मूड च है नहीं। एक्सेसरी काम कराओ ना, एक्सेसरी काम कराओ। तो तुम गोली देके बुला लिया मेनू, मैंने मैं पहला 20-25 मिनट हो गए बैठे यार, खवा पिया कुछ रहे नहीं भाई। चाह ना, चाह आई है सिर्फ गल्ला नाल, चाह आ रही है। चाह पियोगे, कॉफी पियोगे, की बना ठंडा होगा, कुछ नहीं आ रहा। जो मैं कह रहा कोई खा लेने बाहर लगे तब भी निकल मंडी। मैं तो कह चलो भाई लेट्स गो, चलो लेट्स गो, किथे लेट्स गो भाई। स्टेप वन स्टेप बाहर तो रखो, फिर आप डिसाइड करो। बाहर तो पहली है, बाहर मैं जाके खा लेना, तुसी वेखन ते मैं आ इत्थे ही तो धुप्पी बिठाया है तुहानू, ऐसी कहड़ा छावे बिठाया है। मैं जो उठ के बाहर चल गया और तुसी ना आए, आप चले और हम बगल में। चलो आ जाओ यार जी, चल गया जी, हम पीछे लेके जाते ने क्या करते ने लो जी। अब तो हम निकल पे हैं, लेकिन जाना कितने नहीं पता, क्योंकि निकलते निकलते साड़ी 3-4 ही सलाह हो गई है कि यह जगह जाना, वो जगह जाना, यह जगह जाना, वो जगह जाना। वो मेला लगा ही है, चलिए अंदर भाजी। वाह झूठे लगे भाजी, तो मैं झूठा लेना है। इतने खड़े ने देखो, कल इन्हों का कान हो जाना, दो दिन पहले खड़े करते, खड़े थक जाने पहले बेचारे। इतने इन्ना कुछ खाण नू सा बंदा कंफ्यूज होया है कितने जाने। आ देखो भज गए, आ बहुत माड़ी गल यार, लिया के तुम इतने में खड़ाता। इधर आओ, आ जाओ, मैनू पहले पता ही तुम इतने बुला लिया, मैं कंफ्यूज कर देना। कंफ्यूज क्या, इतना कुछ है खाने इतने? की हाल है भाजी? ठीक हो? बहुत वधिया वधिया। फाइनली अपन खान पे बह गए, लो जी आ गई साडी बिरयानी। बाकी थोड़ा गल गल थोड़ी गल करते हैं, खा भी लिया, तसली हुई नहीं? हाँ नहीं हुई यार, जगह पई है, ये जगह पई है।
ਤੁਹਾਡੇ ਫੇਵਰਿਟ ਲੈਮਨ ਵੀ ਲਾ ਦਿੰਨੇ ਆ। ਨਾ ਭਰਾਵਾ ਸ਼ਿਕੰਜੀ ਵੀ ਲਾ ਕੇ ਫੁੱਲ ਕਰਾ ਦਿੰਨੇ ਆ। ਤਸੱਲੀ ਕਰਾਉਣੀ ਤਸੱਲੀ ਨਹੀਂ ਕਰਾਉਣੀ। ਬ੍ਰੇਕਾਂ ਕਿੱਥੇ ਆਈਆਂ? ਬ੍ਰੇਕ ਹੈ ਨਹੀਂ ਯਾਰ, ਮੈਂ ਮੇਰੇ ਕੋਲ ਵੀ ਬ੍ਰੇਕ ਨਹੀਂ ਹੁੰਦੀ, ਮੈਨੂੰ ਚਲਾਉਣ ਦਾ ਢੰਗ ਹੈਗਾ ਨਾ ਭਾਜੀ। ਭਾਜੀ ਮੈਂ ਚੱਲਿਆ। ਓਕੇ ਸਰ, ਬਾਏ, ਸੀ ਯੂ ਅਗੇਨ। ਸੀ ਯੂ ਅਗੇਨ। ਲਓ ਜੀ ਪਹੁੰਚ, ਹੈਲੋ ਆ ਗਿਆ ਜੇ। ਕਿੱਥੇ ਗਿਆ ਸੀ? ਪਾਰਸਲ ਕਿਹੜਾ? ਪਾਰਸਲ ਪਰਫਿਊਮ ਬੱਲਿਆ ਮੈਨੂੰ ਹੈ। ਇਹ ਡਿਓਡਰੈਂਟ ਹੋ ਗਿਆ? ਇੰਪੋਰਟੈਂਟ ਕੋਈ ਇੰਪੋਰਟੈਂਟ ਨਹੀਂ, ਡਿਓਡਰੈਂਟ ਪੁੱਛ ਰਿਹਾ। ਡਿਓਡਰੈਂਟ ਡਿਓਡਰੈਂਟ ਆ, ਮਧੁਰ ਗਜਬ। ਇਹ ਕੋਈ ਆਫਰ ਆਈ ਸੀ? ਐਵੇਂ ਮੰਗਾ ਵੀ ਮੰਗਾ ਲਿਆ? ਨਹੀਂ ਮੰਗਾਇਆ। ਸੋ ਗਾਈਜ਼ ਆਪਾਂ ਨਿਕਲ ਚੁੱਕੇ ਹਾਂ ਹੁਣ ਘਰ ਨੂੰ। ਅਚਾਨਕ ਸਾਡਾ ਇੱਕ ਪਲਾਨ ਬਣ ਗਿਆ ਹੁਣ ਬਾਹਰ ਦਾ। ਉਮੀਦ ਹੈ ਕਿ ਸਵੇਰੇ ਅਸੀਂ ਬਾਹਰ ਨੂੰ ਨਿਕਲ ਜਾਵਾਂਗੇ। ਛੁੱਟੀ ਦਾ ਵੀ ਦਿਨ ਹੈਗਾ, ਜਾਣਾ ਵੀ ਠੀਕ ਬੈਟਰ ਹੈਗਾ ਮੇਰਾ। ਨਾਲੇ ਇਸੇ ਬਹਾਨੇ ਅਸੀਂ ਦਿੱਲੀ ਦਾ ਦੁਸਹਿਰਾ ਦੇਖ ਲਾਂਗੇ। ਦੇਖਦੇ ਹਾਂ ਹੁਣ ਕਿੰਨੇ ਵਜੇ ਨਿਕਲਦੇ ਹਾਂ ਕੱਲ ਜੀ। ਦੇਖੋ ਕਿ ਆਪਣਾ ਨਿਕਲਾਂਗੇ ਤੇ ਬਾਬੂ ਜੀ ਸਵੇਰੇ ਕਨਫਰਮ ਵੀ ਨਹੀਂ ਹੈ ਕਿ ਜਾਈਏ ਕਿ ਨਾ ਜਾਈਏ। ਇਹ ਵੀ ਅਗਰ ਬਾਈ ਦੇ ਵਿੱਚ ਨਿਕਲਦੇ ਹਾਂ ਰਾਤ, ਕੋਈ ਪ੍ਰੋਬਲਮ ਨਾ ਬਣਦਾ ਹੈਗਾ। ਤੇ ਮਾਰਨਿੰਗ ਵੇਲੇ ਹੀ ਨਿਕਲਣਾ ਪਏਗਾ, 4 ਵਜੇ ਤੋਂ ਲੇਟ ਬਾਹਰ ਜੀ ਜਾਮ ਲੱਗ ਗਿਆ। ਓਏ ਹੋਏ ਹੋਏ, ਇੱਕ ਘੰਟਾ ਹੋ ਗਿਆ ਜਾਮ ਚ ਫਸੇ, ਇੱਕ ਘੰਟਾ। ਮੇਰੇ ਖਿਆਲ 7 ਵਜੇ ਅਸੀਂ ਨਿਕਲੇ ਸੀ ਦੁਕਾਨ ਤੋਂ, 7 ਜਾਂ 7:05 ਤੇ ਨਿਕਲੇ ਹੋਵਾਂਗੇ। 7 ਵਜੇ ਨਿਕਲੇ, ਇਸ ਟਾਈਮ 8 ਵੱਜ ਗਏ ਨੇ। ਅੱਜ ਬਾਹਰੋਂ ਲਾਈਟ ਨਹੀਂ ਪੈ ਰਹੀ, ਕੈਬਿਨ ਲਾਈਟ ਨਹੀਂ ਵੀ ਆਨ ਕਰਾਂਗਾ ਤਾਂ ਵੀ ਮਤਲਬ ਕਿ ਆਪਣਾ ਸ਼ੂਟ ਹੋ ਜਾਏਗਾ, ਰਿਕਾਰਡਿੰਗ ਚੱਲੇਗੀ ਆਪਣੀ। ਲੋਕੀ ਕਹਿੰਦੇ ਨੇ ਯਾਰ ਤੇਰਾ ਕੰਮ ਵਧੀਆ, ਵਿਹਲੇ ਘੁੰਮੀ ਚਲੋ, ਐਸ਼ ਕਰੀ ਚਲੋ। ਉਹ ਇੱਕ ਮਿਹਨਤ ਹੈ ਯਾਰ, ਇਹ ਵੀ ਮਿਹਨਤ ਹੈ, ਕਰਕੇ ਦਿਖਾ ਦੇਵੇ ਕੋਈ, ਇਹ ਹਫ਼ਤਾ ਕਰਕੇ ਦਿਖਾ ਦੇਵੇ। ਘਰੋਂ ਰੋਜ਼ ਨਿਕਲਣਾ ਬਾਹਰ ਜਾਣਾ ਆਉਣਾ ਮਤਲਬ ਕੋਈ ਸੌਖਾ ਕੰਮ ਨਹੀਂ ਹੈਗਾ। ਕੋਈ ਇੱਕ ਹਫ਼ਤਾ ਕਰਕੇ ਦਿਖਾ ਦੇਵੇ, ਲਾਈਫ ਹੀ ਗੱਡੀ ਵਿੱਚ ਹੈਗੀ ਹੈ। ਹਾਂ, ਮੈਂ ਪਿਛਲੇ 6 ਮਹੀਨੇ ਤੋਂ ਕੰਟੀਨਿਊਸਲੀ ਕਰ ਰਿਹਾ, ਔਰ ਕਿੰਨੇ ਬੰਦੇ ਨਾਲ ਲੱਗੇ ਹੋਏ ਆਪਾਂ। ਵਿੱਚ ਬੜੀ ਵਾਰੀ ਮੈਂ ਵੀ ਸੋਚਿਆ ਕਿ ਮੈਂ ਪਿੱਛੇ ਹਟ ਜਾਵਾਂ, ਮੇਰੀ ਹਿੰਮਤ ਟੁੱਟ ਗਈ, ਲੇਕਿਨ ਜਿਹੜੇ ਨਾਲ ਸਪੋਰਟ ਕਰ ਰਹੇ ਸੀ ਨਾ, ਉਹਨਾਂ ਦੀ ਸਪੋਰਟ ਇੰਨੀ ਸੀ, ਉਹਨਾਂ ਦੀ ਮਿਹਨਤ ਨਾਲ ਇੰਨੀ ਸੀ, ਸਰ ਜੀ ਵੀ ਨਾਲ, ਪਹਿਲੇ ਨੰਬਰ ਸਰ ਜੀ ਨੇ, ਕਿ ਵੀ ਮੈਂ ਪਿੱਛੇ ਹਟ ਨਹੀਂ ਸਕਦਾ ਸੀ, ਮੈਂ ਚਾਹ ਕੇ ਵੀ ਪਿੱਛੇ ਨਹੀਂ ਹਟ ਸਕਦਾ ਸੀ। ਆਪਦੇ ਫੁੱਲ ਸਪੋਰਟ ਹੈਗੀ। ਹਾਂ, ਮੈਂ ਚਾਹ ਕੇ ਵੀ ਪਿੱਛੇ ਨਹੀਂ ਹਟ ਸਕਿਆ। ਤੁਹਾਨੂੰ ਫ੍ਰੀ ਵੀ ਕੀਤਾ ਮੈਂ। ਹਾਂ, ਜਿੱਥੇ ਜਾਣਾ ਚਾਹੇ ਤੂੰ ਜਾ ਸਕਦਾ ਹੈਗਾ, ਮੈਂ ਆਪੇ। ਲੇਕਿਨ ਕਈਆਂ ਨੂੰ ਲੱਗਦਾ ਨਾ ਕਿ ਮਤਲਬ ਲੈ ਕਰਨਾ ਕੀ, ਵੀਡੀਓ ਬਣਾ ਲਈ, ਉਹ ਤੇ ਲੋਡ ਕਰਤੀ, ਹੋਇਆ ਕੰਮ, ਤੇਰੀ ਫੁੱਲ ਐਸ਼ ਹੈ, ਉੱਥੇ ਘੁੰਮਦਾ ਕੋਈ, ਉੱਥੇ ਘੁੰਮਦਾ। ਨਹੀਂ ਯਾਰ, ਐਸ਼ ਨਹੀਂ ਹੈ, ਨਹੀਂ ਐਸ਼ ਵੀ ਹੈ, ਬਟ ਮਿਹਨਤ ਵੀ ਨਾਲ ਹੈ, ਮਿਹਨਤ ਬਹੁਤ ਜ਼ਿਆਦਾ ਹੈ। ਆਪਾਂ ਯੂਟਿਊਬ, ਚਲੋ ਵੀਡੀਓ ਸ਼ੂਟ ਕਰ ਲਈ ਕੋਈ ਦਿੱਕਤ ਨਹੀਂ, ਕਰ ਲਈ ਕੰਟੀਨਿਊਸਲੀ ਕਰ ਲਈ ਕੋਈ ਦਿੱਕਤ ਨਹੀਂ। ਮੇਨ ਮਸਲਾ ਉੱਥੇ ਅੜਦਾ ਜਦੋਂ ਐਡਿਟ ਕਰਨਾ ਪੈਂਦਾ, 4-4 ਘੰਟੇ, 5-5 ਘੰਟੇ ਐਡਿਟ ਨੂੰ ਲੱਗ ਜਾਂਦੇ ਨੇ ਇੱਕ ਵੀਡੀਓ ਨੂੰ। 100-200 ਮਿੰਟ ਦੀ ਵੀਡੀਓ ਬਣਾ ਕੇ ਤੁਸੀਂ 20 ਮਿੰਟ ਦੀ ਵੀਡੀਓ ਉਹਦੇ ਵਿੱਚੋਂ ਸਿਲੈਕਟ ਕਰਨੀ ਹੁੰਦੀ ਆ, ਬੜਾ ਔਖਾ ਕੰਮ ਹੈ। ਤੇਰੀ ਐਸ਼ ਹੈ, ਜ਼ਿੰਦਗੀ ਤੇਰੀ ਹੈ, ਇਹ ਗੱਲਾਂ ਰਾਤ ਇਹ ਗੱਲਾਂ 4 ਘੰਟੇ ਡਿਊਟੀ ਦੇਣੀ ਹੈਗੀ। ਹਾਂ, ਇਹ ਗੱਲਾਂ ਕਹਿ ਕੇ ਨਹੀਂ ਸਰਦਾ ਹੁੰਦਾ, 1:30-2 ਵੱਜ ਜਾਂਦੇ ਰਾਤ ਨੂੰ ਐਡਿਟ ਕਰਦੇ ਕਰਦੇ, ਫਿਰ ਸਵੇਰੇ ਉੱਠ ਕੇ 8 ਵਜੇ, 9 ਵਜੇ, 10 ਵਜੇ, 8 ਵਜੇ, 7 ਵਜੇ ਉੱਠ ਕੇ 9:30 ਤੱਕ, 9 ਵਜੇ ਤੱਕ ਤਿਆਰ ਹੋ ਕੇ ਸ਼ੋਪ ਤੇ ਨਿਕਲਣਾ ਪੈਂਦਾ। ਡਰਾਈਵਿੰਗ ਸੀਟ ਤੇ ਨੇ ਲਾਈਕ ਆਲਵੇਜ਼, ਲਾਈਟ ਬੰਦ ਕਰ ਦਿੱਤੀ ਹੈ ਕਿਉਂਕਿ ਸਰਦਾਰ ਸਿੰਘ ਦਿੱਕਤ ਹੋ ਰਹੀ ਸੀ ਗੱਡੀ ਚਲਾਉਣ ਚ। ਰੋਡਾਂ ਟੁੱਟੀਆਂ ਨੇ ਤੇ ਗੱਲ, ਚਲੋ ਇਹ ਵੀ ਠੀਕ ਹੈ, 2 ਮਹੀਨੇ ਦੀ ਗੱਲ ਹੈਗੀ, ਕੰਸਟਰਕਸ਼ਨ ਚੱਲ ਰਹੀ ਹੈ, ਉਹਦੇ ਤੋਂ ਵੀ ਆਪਾਂ ਪਰੇਸ਼ਾਨ ਹੀ ਸੀਗੇ, ਉਹ ਵੀ ਆਪਣੇ ਲਈ ਹੀ ਹੋ ਰਿਹਾ। ਲਓ ਜੀ ਪਹੁੰਚ ਗਏ ਘਰ, ਤੁਸੀਂ ਕਰੋ, ਚਲੋ ਕਰੋ, ਗੱਡੀ ਬੈਕ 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 ਗੇਅਰ ਲਗਾਓ, ਇਹਨੂੰ ਘੁਮਾਓ, ਐਵੇਂ ਉਹ ਤਾਂ ਆਪਣੀ ਤਰਫ ਘੁਮਾਓ ਇਹਨੂੰ।
ਰਾਈਟ ਸਾਈਡ ਤੇ ਹਾਂ ਜਿਆਦਾ ਵੀ ਨਹੀਂ ਜਿਆਦਾ ਵੀ ਨਹੀਂ ਜਿਆਦਾ ਵੀ ਨਹੀਂ ਪਿੱਛੇ ਲੈ ਜਾਓ ਥੋੜਾ ਜਿਹਾ ਹੋਰ ਲੈ ਜਾਓ ਪਿੱਛੇ ਯਾ ਚਲੋ ਠੀਕ ਹੈ ਕਰੋ ਹੋ ਗਿਆ ਹਾਂ ਠੀਕ ਹੈ ਹੁਣ ਇਹਨੂੰ ਘੁਮਾਓ ਇੱਧਰ ਲੈਫਟ ਤੇ ਲੈਫਟ ਘੁਮਾਓ ਚਲੋ ਹੋਰ ਘੁਮਾਓ ਬਸ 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 ਹੁਣ ਠੀਕ ਹੈ ਥੋੜਾ ਜਿਹਾ ਹੋਰ ਹੈ ਲੇਕਿਨ ਕੋਈ ਗੱਲ ਨਹੀਂ ਗੱਡੀ ਅੰਦਰ ਹੈਗੀ ਹੁਣ ਪਹੁੰਚ ਗਏ ਜੀ ਘਰ ਆਪਾਂ ਸਵਾ ਘੰਟੇ ਵਿੱਚ 8 ਕਿਲੋਮੀਟਰ ਆਏ ਆਪਾਂ ਇਹ ਦੋ ਚਾਰ ਮਤਲਬ ਜੇ ਆਏ ਮਹੀਨਾ ਲੱਗ ਜਾਏਗਾ ਲੇਕਿਨ ਕੰਮ ਪੂਰੀ ਤੇਜ਼ੀ ਨਾਲ ਚੱਲ ਰਿਹਾ ਕੰਮ ਤੇਜ਼ੀ ਨਾਲ ਚੱਲ ਰਿਹਾ ਮਾਨ ਸਰਕਾਰ ਤੇ ਆਪਣਾ ਵੀਡੀਓ ਨੂੰ ਕਰਦੇ ਜੀ ਐਂਡ ਕੱਲ ਦਾ ਪ੍ਰੋਗਰਾਮ ਬਣ ਰਿਹਾ ਕਿਤੇ ਬਾਹਰ ਦਾ ਦੇਖਦੇ ਹਾਂ ਕਿੱਥੇ ਜਾਣਾ ਸ਼ਾਮੀ ਹੀ ਕਾਲ ਆਈ ਹੈ ਮੀਟਿੰਗ ਫਾਈਨਲ ਹੋਈ ਹੈ ਜਾਣਾ ਜ਼ਰੂਰੀ ਹੈ ਕੱਲ ਜਾਈਏ ਪਰਸੋਂ ਜਾਈਏ ਮਤਲਬ ਇਸ ਵੀਕ ਜਾਣਾ ਪੈਣਾ ਤੇ ਸਾਡੀ ਕੋਸ਼ਿਸ਼ ਕੱਲ ਨਿਕਲ ਜਾਈਏ ਬਾਕੀ ਦੇਖਦੇ ਹਾਂ ਡੈਸਟੀਨੀ ਕੀ ਕਹਿੰਦੀ ਹੈ ਠੀਕ ਹੈ ਜੀ ਬਲੌਗਿੰਗ ਕਰਦੇ ਐਂਡ ਵੀਡੀਓ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਜੋ ਲੋਕ ਚੈਨਲ ਤੇ ਨਵੇਂ ਨੇ ਪਲੀਜ਼ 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 ਚੈਨਲ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੇ ਅਪਡੇਟਸ ਤੁਹਾਨੂੰ ਸ਼ੋਅ ਹੋ ਜਾਣ ਬਾਕੀ ਸਾਰਿਆਂ ਨੂੰ ਮੇਰੀ ਸਾਰੀ ਯੂਟਿਊਬ ਫੈਮਿਲੀ ਨੂੰ ਮੇਰੇ ਪੂਰੇ ਹਿੰਦੁਸਤਾਨ ਨੂੰ ਜੋ ਮੇਰੇ ਵੀਡੀਓ ਦੇਖ ਰਹੇ ਨੇ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਹੈਪੀ ਦੁਸਹਿਰਾ ਠੀਕ ਹੈ ਜੀ ਮਿਲਦੇ ਹਾਂ ਕੱਲ ਦੇ ਬਲੌਗ ਚ ਗੁੱਡ ਨਾਈਟ ਸਵੀਟ ਡ੍ਰੀਮਸ ਜਿਹੜੇ ਨਹੀਂ ਦੇਖ ਰਹੇ ਉਹਨਾਂ ਨੂੰ ਵੀ ਹੈਪੀ ਦੁਸਹਿਰਾ ਤੇ ਸਾਡੀ ਯੂਟਿਊਬ ਵੀਡੀਓ ਦੇਖੋ ਲਾਈਕ ਕਰੋ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਬੈਲ ਆਈਕਨ ਕਰਕੇ ਪ੍ਰੈਸ ਕਰੋ ਠੀਕ ਹੈ ਥੈਂਕ ਯੂ ਓਕੇ